ਆਧਾਰ ਕਾਰਡ ਬੰਦ ਕਰਾਉਣਾ ਚਾਹੁੰਦੇ ਹੋ ਪੰਜਾਬ ਸਰਕਾਰ? ਕਾਰਨ ਕਾਰਨ ਕੀ ਹੈ ਮਾਤਾ? ਕਾਰਨ ਇਹ ਹੈਗਾ, ਜਨਤਾ ਦੇ ਬੋਝ ਪੈ ਰਿਹਾ ਹੈਗਾ। ਕਿਵੇਂ? ਜਿਹੜੇ ਜਨਤਾ ਦੇ ਬੋਝ ਇਹ ਪੈ ਰਿਹਾ ਹੈਗਾ ਵੀ ਸਾਡੇ ਜੇ ਹੁਣ ਅਸੀਂ ਕਿਰਾਇਆ ਦੇਈਏ ਸਾਨੂੰ ਪਤਾ ਨਹੀਂ ਲੱਗਦਾ, ਥੋੜੇ ਥੋੜੇ ਨਾਲ ਸਾਡਾ ਖਜ਼ਾਨਾ ਭਰੇ, ਸਾਨੂੰ ਸਹੂਲਤਾਂ ਦੇਣ। ਅਸੀਂ ਇਹ ਮੰਗ ਕਰਦੇ ਹਾਂ, ਅਸੀਂ ਕਿਰਾਇਆ ਬਿਲਕੁਲ ਸਹਿਮਤ ਹਾਂ ਬੰਦ ਕਰਾਉਣ, ਆਧਾਰ ਕਾਰਡ ਬੰਦ ਕਰਾਉਣ ਦੇ ਵਿੱਚ। ਸਾਡੇ ਬੱਚਿਆਂ ਨੂੰ ਰੁਜ਼ਗਾਰ ਦੇਵੇ ਸਰਕਾਰ, ਜਿਹੜਾ ਕਿੱਤਾ ਘਰ ਘਰ ਆ ਰਿਹਾ ਹੈਗਾ ਉਹ ਕਿੱਤੇ ਨੂੰ ਬੰਦ ਕਰੇ। ਠੀਕ ਹੈ ਜੀ, ਅਸੀਂ ਇਹ ਚੀਜ਼ ਮੰਗ ਦਿਆਂਗੇ। ਤੇ PRTC ਤੇ ਜਿਹੜਾ ਆਧਾਰ ਕਾਰਡ ਚੱਲਦਾ ਇਹ ਬੰਦ ਕਰਾਉਣਾ ਚਾਹੁੰਦੇ ਹੋ ਤੁਸੀਂ? ਇਹ ਅਸੀਂ ਬੰਦ ਕਰਾਉਣਾ ਚਾਹੁੰਦੇ ਹਾਂ, ਸਾਨੂੰ ਕੋਈ ਲੋੜ ਨਹੀਂ। ਇੱਕ ਗੱਲ ਹੋਰ ਹੈ ਜੀ, ਹਾਂਜੀ, ਅਸੀਂ ਇਹ ਕਹਿੰਦੇ ਹਾਂ ਨਾ ਅਸੀਂ ਕਿਰਾਇਆ ਕਿਹਾ ਸਰਕਾਰ ਨੂੰ ਬੰਦ ਕਰੋ, ਨਾ ਅਸੀਂ ਸਰਕਾਰ ਨੂੰ ਇਹ ਕਹਿੰਦੇ ਹਾਂ ਸਾਡੇ ਅਕਾਊਂਟ ਦੇ ਵਿੱਚ 1000 ਰੁਪਈਆ ਪਾਓ। ਅਸੀਂ ਫ੍ਰੀ ਚੀਜ਼ ਕੋਈ ਨਹੀਂ ਮੰਗ ਰਹੇ ਸਰਕਾਰ ਤੋਂ, ਅਸੀਂ ਰੁਜ਼ਗਾਰ ਮੰਗ ਰਹੇ ਹਾਂ, ਸਾਡੇ ਬੱਚਿਆਂ ਨੂੰ ਰੁਜ਼ਗਾਰ ਦੇਣ। ਜਿਹੜੇ ਸਾਡੇ ਬੱਚੇ ਇੰਨੇ ਨਹੀਂ ਪੜ੍ਹਾਈ ਕਰਕੇ ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ ਮਿਲ ਰਿਹਾ, ਉਹ ਉਹਨਾਂ ਦਾ ਮਾਂ ਪਿਓ ਮਜਬੂਰ ਹੋ ਗਏ, ਧੀਆਂ ਨੂੰ ਪੁੱਤਰਾਂ ਨੂੰ ਜ਼ਮੀਨ ਧਰ ਕੇ ਸਾਡੀ ਪਹਿਲੀ ਜਿਹੜੀ 2-2 ਵਿਘੇ ਹੈ ਉਹ ਬਾਹਰ ਤੋਰ ਰਹੇ ਨੇਗੇ। ਅਸੀਂ ਉੱਥੇ ਵੀ ਤੋਰਨਾ ਨਹੀਂ ਚਾਹੁੰਦੇ, ਸਾਡੇ ਬੱਚਿਆਂ ਨੂੰ ਉਰੀ ਰੁਜ਼ਗਾਰ ਮਿਲੇ। ਜੋ ਆਮ ਪਾਰਟੀ ਹੈ ਦੁਨੀਆਂ ਨੇ ਪਲਟਾ ਮਾਰਿਆਗਾ, ਦੁਨੀਆਂ ਨੇ ਪਲਟਾ ਮਾਰਿਆ, ਇਹ ਮਾਰਿਆਗਾ ਜੇ ਦੂਜੀਆਂ ਸਰਕਾਰਾਂ ਨੇ ਨਹੀਂ ਕੁਛ ਕਰਿਆ। ਅਸੀਂ ਇਹਨਾਂ ਤੋਂ ਉਮੀਦ ਲੈ ਕੇ ਬੈਠੇ ਹੋਏ ਹਾਂ, ਸਾਨੂੰ ਕਿਰਾਏ ਮਾਫ ਦੀ ਕੋਈ ਲੋੜ ਨਹੀਂ ਹੈ ਕਿ ਸਾਡਾ ਕਿਰਾਇਆ ਆਧਾਰ ਕਾਰਡ ਬੰਦ ਕੀਤਾ ਜਾਵੇ। ਠੀਕ ਹੈ, ਠੀਕ ਹੈ, ਠੀਕ ਹੈ।